लो भी सज्जनों जिहड़ा ट्रैक्टर तुहानू अज दिखाउण लगा इहदी कहानी बहुत रोचक आ। इह ट्रैक्टर जिहड़ा हैगा वा किसानी अंदोलन दे विच सब तो वध योगदान पाया इस ट्रैक्टर ने जे कह लईए। तो आह देखो बई हुणां ने एफ आई आर नंबर जिहड़ा वा उह भी लिखा रख्या वा। 9 महीने ट्रैक्टर हवालात च रहा, दिल्ली रहा इह। तो याद होगा तुहानू शायद मोगे जिले के पिंड फतेहगढ़ जिहड़ा ततारी वाला पिंड कहिंदे छोटा फतेहगढ़, उत्थों दे 11 बंदिआं नू जाणी कि हवालात च रहना पिया, जेल च रहना पिया सी। तो यह ट्रैक्टर जिहड़ा उदों 26 जनवरी नू गया सी उत्थे, ते नाल अपने बाई हुणी संगत सारी खड़ी है, ततारी वाले दे बंदे खड़े आ सारे। तो अज आपां आनंदपुर साहिब हुल्ला मुल्ला मेले ते आए सीगे, ते ट्रैक्टर मिलिया आपां नू, मैं चलो बाई हुणां दी वीडियो करिए ते गलबात करते हैं बाई अमृतपाल नाल। बाई दा ट्रैक्टर, बाई सति श्री अकाल। सति श्री अकाल बाई। बाई ये ट्रैक्टर फिर किन्ना टाइम रहा उत्थे? बाई जी 9 महीने रहा दिल्ली। 9 महीने दिल्ली? हाँ जी। अच्छा जी, ये फिर 26 जनवरी नूं जदों उत्थे फिर लाल किले ते जा वड़े सी, उस च गया? नहीं, लाल किले नूं जांदे पए सी असीं, पीरागढ़ी चौंक च फड़े गए सी। अच्छा जी, पीरागढ़ी च? पीरागढ़ी चौंक च। ठीक है बाई। मगोलपुरी लगे, मगोलपुरी सानूं रखिया शाम तकर। अच्छा जी। उस तों बाद लैके सानूं सुल्तानपुरी, एक रात सुल्तानपुर रखिया। ठीक है जी। उस तों बाद नगलोई लैके साडे परचे पाते झूठे। ठीक है जी। परचे पा के साडी जमानत 36 दिन बाद साडी जमानत हुई। अच्छा जी। 11 जणे दी। अच्छा जी। ट्रैक्टर साडा छड्डे उन्होंने 9 महीने बाद। ठीक है। मेरे हिसाब नाल पंजाब च सब तों ज्यादा बंदे वी तुहाडे पिंड दे ही सी तकरीबन, मैनूं लगदा ना 11 बंदे तुहाडे। तुसीं वी वैची सी उहदे? हां जी, मैं वैच खुद सी। अच्छा जी, तुसीं इह ट्रैक्टर चलाउंदे सी? हां, मैं ट्रैक्टर चलाउंदा सी। ते इत्थे होर मुंडे किहड़े किहड़े आए जिहड़े उस दिन वैच नाल सीगे? इक मुंडा दलजिंदर आया वा। हां जी। इक हरजिंदर रमन। ठीक है, रणजीत। ठीक है, ठीक है। सुन च आया मुंडे छोटी छोटी उम्र के मुंडे सीगे, ते भी वैच सी। ते इस तों बाद बई इह ट्रैक्टर किहड़ा माडल किहड़ा वा? इह 1998 माडल है। ते मैं सुनिया भी इह जिन्नियां यात्रावां सारियां करदा वा पिंड नूं, सारे नूं यात्रा करवाउंदा। साल च 2 वारी दरबार साहिब। अच्छा जी। ते आनंदपुर से पक्का सी 98 तों आ के, असीं 2021 च नहीं गया गया। अच्छा, ट्रैक्टर साडा अंदर सीगा। हाँ जी। ते असीं उदों छुट गए सी, ट्रैक्टर साडा अंदर सी उदों 2021 च नहीं सी आए। ठीक है। 98 तों लै के 2022 तक लगातार असीं आए। अच्छा जी, लगातार। ते तुहाडे नाम ते पहले नाम ते निकलिया होया ट्रैक्टर? पहले नाम ते निकलिया। ठीक है बई। ते होर आ जी गल ऐड ऑन कर दिए नी। हाँ जी। ਇਹ ਜਿਹੜਾ ਟਰੈਕਟਰ ਆ ਇਹ ਪਿੰਡ ਦੇ ਨੰਬਰਦਾਰ ਆ। ਹਾਂਜੀ। ਇਹ ਜਿਹੜਾ ਟਰੈਕਟਰ ਆ ਪਿੰਡ ਦੇ ਸਾਂਝੇ ਕੰਮ ਦੇ ਵਿੱਚ। ਅੱਛਾ ਜੀ। ਪਿੰਡ ਦਾ ਸਾਂਝਾ ਕੰਮ ਹੁੰਦਾ ਇਹ ਮੂਰੇ ਹੁੰਦਾ। ਠੀਕ ਹੈ। ਜਿਹੜੇ ਭਰਤ ਪਾਉਣੀ ਆ ਜਾਂ ਕੋਈ ਕੋਈ ਸਮਾਨ ਲੈ ਕੇ ਆਉਣਾ, ਹਾਂ ਉਹ ਇਹ ਟਰੈਕਟਰ ਹੀ ਜਾਂਦਾ ਰਿਹਾ। ਠੀਕ ਹੈ। ਤੇ ਉਦੋਂ ਟਰੈਕਟਰ ਇਕੱਲਾ ਇਹੀ ਟਰੈਕਟਰ ਸੀਗਾ ਉੱਥੇ? ਹਾਂਜੀ। ਦੋ ਟਰੈਕਟਰ ਸੀ, ਇੱਕ ਟਰੈਕਟਰ ਪਿੰਡ ਹੋਰ ਸੀ ਫੋੜ। ਅੱਛਾ, ਉਹ ਵੀ ਉੱਥੇ ਹਵਾਲਾ ਸੀ? ਉਹ ਵੀ ਹਵਾਲਾ ਸੀ ਉੱਥੇ। ਅੱਛਾ ਜੀ, ਦੋਨਾਂ ਦੇ ਯਾਨੀ ਕਿ ਦੋਨੋਂ ਟਰੈਕਟਰ 9 ਮਹੀਨੇ ਖੜੇ ਰਹੇ? ਹਾਂ, 2 ਮਹੀਨੇ 9 ਮਹੀਨੇ ਖੜੇ, ਦੋਨੇ ਇਕੱਠੇ ਆਏ ਆ। ਤੇ ਬਈ ਉਦੋਂ ਫਿਰ ਜਦੋਂ ਟਰੈਕਟਰ ਖੜੇ ਰਹੇ ਫਿਰ ਸਹਿਯੋਗ ਦਿੱਤਾ ਯੂਨੀਅਨਾਂ ਨੇ ਕਿ ਆਪ ਹੀ ਕਢਾਉਣੇ ਪਏ? ਨਹੀਂ, ਆਪ ਹੀ ਵਕੀਲਾਂ ਨੇ ਕਢਾ ਦਿੱਤੇ। ਅੱਛਾ ਜੀ। ਹਾਂਜੀ, ਠੀਕ ਹੈ। ਇਹਦੇ ਬੈਟਰੀਆਂ ਬੂਟਰੀਆਂ ਹੁੱਕਾਂ ਹੱਕਾਂ ਲੈਂਕਾਂ ਲੁੰਕਾਂ ਸਭ ਖੁੱਲਾ ਰਿਹਾ ਸੀਗਾ। ਅੱਛਾ ਜੀ, ਆ ਜਾਓ। ਦੁਬਾਰਾ ਲਵਾਈਆਂ ਹੁੱਕਾਂ ਵੀ? ਅੱਛਾ, ਸਾਰਾ ਕੁਝ ਲਾ ਲਿਆ ਸੀ ਉਹਨਾਂ ਨੇ? ਹਾਂ, ਟਾਇਰ ਵੀ ਉਹਨਾਂ ਡੈਮੇਜ ਕਰਤੇ ਸੀਗੇ। ਅੱਛਾ ਜੀ। ਹਾਂ, ਟਾਇਰ ਤਾਂ ਉਦੋਂ ਹੀ ਆ, ਉਸ ਦਿਨ ਹੀ ਦੱਸਦੇ ਸੀ ਡੈਮੇਜ ਕਰਤੇ ਸੀ ਜਦੋਂ, ਹਨਾ ਉੱਥੇ ਹਵਾ ਕਰਦੀ ਸੀਗੀ, ਟਾਇਰ ਖਰਾਬ ਹੋ ਗਏ ਸੀਗੇ। ਅੱਛਾ ਜੀ, ਇਹ ਵੀ ਸਾਨੂੰ ਨਵੇਂ ਪਾਉਣੇ ਪਏ। ਠੀਕ ਹੈ ਬਾਈ। ਤੇ ਬਾਕੀ ਇਹਦੀ ਚੌਥੀ ਬੰਨ ਵੀ ਜੋੜੀ ਆ, ਇੱਕ ਵਾਰੀ ਇੰਜਨ ਕਰਾਇਆ ਤਾਂ ਵੀ ਕਰੰਟ ਟੁੱਟ ਗਈ ਸੀ ਇੱਥੇ ਅਨੰਦਪੁਰ ਸਾਹਿਬ ਵੀ। ਅੱਛਾ ਜੀ। ਸਾਰ ਕੋਲ ਪਹਿਲਾਂ ਹੀ ਦਾ? ਠੀਕ ਹੈ। ਕੋਈ ਗੇਅਰ ਗੂਰ ਸਾਰ ਕੋਲ ਪਹਿਲਾਂ ਹੀ ਆ? ਠੀਕ ਹੈ ਬਾਈ। ਤੇ ਮੇਰੇ ਹਿਸਾਬ ਨਾਲ ਟਰੈਕਟਰ ਬਾਈ ਇਹ ਭਾਈ ਦਾ ਵੀ ਕਾਫੀ ਆ ਨਾ? ਬਹੁਤ ਭਾਈ ਦਾ, ਬਹੁਤ। ਹਾਂ। ਅੱਛਾ, ਉਹ ਸੈਟਿੰਗ ਕਰਵਾਈ ਆ ਕੋਈ ਇਹਦੀ ਕਿ ਨਹੀਂ? ਵਿੱਚੋਂ ਆਪਣੇ ਮਿਸਤਰੀ ਨੇ ਕੀਤੇ ਆ, ਪੰਪ ਦੇ ਵਿੱਚੋਂ। ਅੱਛਾ, ਪੰਪ ਚੋਂ ਕੀਤਾ ਵਾ? ਹਾਂਜੀ, ਹਾਂਜੀ। ਠੀਕ ਹੈ। ਤੇ ਹੁਣ ਇਹਦਾ ਕੇਸ ਚੱਲੀ ਜਾਂਦਾ ਜੇ? ਨਹੀਂ, ਇਹਦਾ ਸਪੋਰਟਰ ਨਹੀਂ ਛੱਡਿਆ ਵਾ, ਤੇ ਪਰ ਕੇਸ ਤਾਂ ਸਾਡੇ ਚਲਾਣਾ ਹਜੇ ਪੇਸ਼ ਨਹੀਂ ਕੀਤੇ ਉਹਨਾਂ ਨੇ, ਕੇਸ ਚਾਲੂ ਨਹੀਂ ਕੀਤਾ ਕਿਸੇ ਜੀ। ਅੱਛਾ ਜੀ। ਤਾਂ ਸਾਡੇ ਖਿਲਾਫ ਉਹਨਾਂ ਕੋਲ ਐਵੀਡੈਂਸ ਕੋਈ ਵੀ ਨਹੀਂਗਾ। ਅੱਛਾ ਜੀ। ਤੇ ਜੇ ਐਵੀਡੈਂਟ ਐਵੀਡੈਂਸ ਹੋਊਗਾ ਤਾਂ ਹੀ ਚਲਾਨ ਪੇਸ਼ ਕਰਨਗੇ। ਹਾਂ ਹਾਂ। ਇਹ ਤੱਕ ਸਾਡਾ ਚਲਾਨ ਨਹੀਂ ਪੇਸ਼ ਕੀਤਾ ਉਹਨੇ। ਅੱਛਾ ਜੀ। ਸਾਡੇ ਸਪੋਰਟਰ ਵੀ ਪੈਸੇ ਪੂਸੇ ਤੇ ਘੜੇ ਘੁੜੇ ਵਾਲਾ ਵਗੈਰਾ ਮਿਲ ਗਏ ਆ, ਸਾਡੇ ਮੋਬਾਈਲ ਨਹੀਂ ਮਿਲੇ ਇਕੱਲੇ। ਠੀਕ ਆ, ਮੋਬਾਈਲ ਹਜੇ ਰਹਿੰਦੇ ਉੱਥੇ? ਹਾਂਜੀ, ਰਹਿੰਦੇ ਆ। ਤੇ ਬਾਈ ਉੱਥੇ ਫਿਰ ਖਰਚਾ ਵੀ ਕਾਫੀ ਕਰਨਾ ਪਿਆ ਹੋਊਗਾ ਹੁਣ ਕਢਾਉਣ ਨੂੰ ਇਹਨਾਂ ਟਰੈਕਟਰ ਨੂੰ, ਜਾਂ ਆਪ ਜਦੋਂ ਤੁਸੀਂ ਰਹੇ ਹੋ, ਤੁਸੀਂ ਕਿੰਨੇ ਦਿਨ ਰਹੇ ਉੱਥੇ? ਅਸੀਂ 36 ਦਿਨ। 36 ਦਿਨ ਅੰਦਰ ਰਹੇ ਸਾਰੇ ਬੰਦੇ? ਸਾਰੇ ਬੰਦੇ ਗਏ। ਅਲੱਗ ਅਲੱਗ ਸੀਗੇ ਜੇਲ੍ਹਾਂ 'ਚ, ਹਨਾ? ਹਾਂ, ਤਿੰਨ ਸੀ ਇੱਕ ਜਗ੍ਹਾ। ਠੀਕ ਹੈ। ਤਿੰਨ ਇੱਕ ਜਗ੍ਹਾ ਇੱਕ ਮੁੰਡਾ ਰੋਣੀ ਸੀਗਾ। ਅੱਛਾ ਜੀ। ਹਾਂਜੀ, ਠੀਕ ਹੈ, ਠੀਕ ਹੈ। ਤੇ ਬਾਈ ਫਿਰ ਉਹ ਸਾਰੇ ਮੁੰਡੇ ਫਿਰ ਇੱਕੋ ਦਿਨ ਇਕੱਠੇ ਤੁਸੀਂ ਆ ਗਏ ਸੀਗੇ? ਇਕੱਠੇ ਆਏ। ਹਾਂਜੀ। ਅੱਛਾ ਜੀ, ਠੀਕ ਹੈ। ਉਹ ਫਿਰ ਪਿੰਡ ਵੱਲੋਂ ਹੀ ਆਏ? ਪਿੰਡ ਦੇ ਲੋਕਾਂ ਨੇ ਪੈਰਵਾਈ ਕੀਤੀ? ਨਹੀਂ, ਪਿੰਡ ਦੇ ਸੀਗੇ 5-4 ਬੰਦੇ ਮਗਰ ਸਾਡੇ ਗਏ। ਅੱਛਾ। ਬਾਕੀ ਸਾਡੀ ਨਾ ਤਾਂ ਜਥੇਬੰਦੀਆਂ ਨੇ ਦੇ ਨਾਲ ਅਸੀਂ ਗਏ ਸੀਗੇ 26 ਤਰੀਕ ਨੂੰ, ਪਹਿਲਾਂ ਗਏ ਸੀ। ਉਹਨਾਂ ਨੇ ਸਾਨੂੰ ਕਾਲ ਦਿੱਤੀ 26 ਨੂੰ, ਤੁਸੀਂ ਦਿੱਲੀ ਆਓ, ਦਿੱਲੀ ਆਓ। ਹਾਂਜੀ। ਜਦੋਂ ਦਿੱਲੀ ਅਸੀਂ ਫਸ ਗਏ, ਮੁੜ ਕੇ ਕਹਿੰਦੇ ਸਾਡੇ ਤਾਂ ਬੰਦੇ ਹੀ ਨਹੀਂ ਗਏ। ਅੱਛਾ ਜੀ। ਫਿਰ ਨਾ ਤਾਂ ਸਾਡੀ ਕਿਸਾਨ ਜਥੇਬੰਦੀਆਂ ਨੇ ਬਾਂਹ ਫੜੀ। ਹਾਂਜੀ। ਤੇ ਨਾ ਸਾਡੀ ਸੂਬਾ ਸਰਕਾਰ ਨੇ ਬਾਂਹ ਫੜੀ। ਠੀਕ ਹੈ। ਤੇ ਸਾਡੀ ਬਾਂਹ ਫੜੀ ਤਾਂ ਸ਼੍ਰੋਮਣੀ ਕਮੇਟੀ ਨੇ ਫੜੀ, ਦਿੱਲੀ ਵਾਲੇ ਨੇ। ਅੱਛਾ ਜੀ। ਉਹਨਾਂ ਨੇ ਵਕੀਲਾਂ ਦਾ ਪੈਨਲ ਤਿਆਰ ਕੀਤਾ, 150 ਵਕੀਲ ਸੀਗੇ। ਠੀਕ ਹੈ। ਸੰਘਰਸ਼ ਕਮੇਟੀ ਦੇ ਵਕੀਲ ਸੀ, ਵਿੱਚ ਕੋਈ ਸ਼੍ਰੋਮਣੀ ਕਮੇਟੀ ਦੇ ਵਕੀਲ ਸੀ। ਠੀਕ ਹੈ। ਸਾਰਾ ਕੁਝ ਉਹਨਾਂ ਨੇ ਕੀਤਾ, ਸਾਡੀ ਉਹਨਾਂ ਨੇ ਜ਼ਮਾਨਤਾਂ ਕੀਤੀਆਂ, 30,000 ਰੁਪਏ ਜ਼ਮਾਨਤ ਰੱਖੀ ਅਸੀਂ ਕੋਲੋਂ ਆਪਦੇ। ਅੱਛਾ ਜੀ। ਬਾਕੀ ਸਾਡੇ ਕੋਲ ਕੋਈ ਪੈਸਾ ਨਹੀਂ ਉਹਨਾਂ ਨੇ ਲਿਆ। ਠੀਕ ਹੈ, ਠੀਕ ਹੈ। ਉਹ ਤੁਹਾਨੂੰ ਫਿਰ ਦੇਣੇ ਪਏ? ਉਹ ਸਾਡੇ ਜਮ੍ਹਾਂ ਉੱਥੇ, ਸਾਡੀਆਂ ਐਫਡੀਆਂ। ਠੀਕ ਹੈ ਜੀ, ਉਹ ਐਫਡੀਆਂ ਵਾ। ਹਾਂਜੀ। ਤੇ ਬਾਈ ਇਹ ਟਰੈਕਟਰ ਫਿਰ ਖੇਤੀ ਵਾਸਤੇ ਪੂਰਾ ਚਲਾਉਣੇ ਆ? ਹਾਂਜੀ, ਪੂਰਾ ਚਲਾਉਣੇ ਖੇਤੀ ਵਾਸਤੇ। ਅੱਛਾ ਜੀ। ਹਾਂਜੀ।
ਤੇ ਕਿੰਨੇ ਦਿਨ ਰਹਿੰਦੇ ਹੋਣੇ ਫਿਰ ਇੱਥੇ ਅਨੰਦਪੁਰ ਸਾਹਿਬ? ਅਨੰਦਪੁਰ ਸਾਹਿਬ ਅਸੀਂ 16 ਤਰੀਕ ਦੇ ਆਏ ਹਾਂ, 20 ਨੂੰ ਜਾਵਾਂਗੇ। 20 ਨੂੰ ਜਾਓਗੇ? ਹਾਂਜੀ ਠੀਕ ਆ ਵੀ। ਕੱਲ ਨੂੰ ਹੋਲਾ ਮਹੱਲਾ 19 ਨੂੰ ਹਾਂਜੀ ਵੇਖ ਕੇ ਤੇ ਫਿਰ ਇੱਕ ਰਾਤ ਰਹਾਂਗੇ ਸਰਹੰਦ। ਅੱਛਾ ਜੀ। ਤੇ ਪਹਿਲੇ ਸਾਲ ਸਨ 1998 ਚ ਇਹ ਟਰੈਕਟਰ ਲੈਣਾ ਦੇ ਚੜੇ ਅਸੀਂ, ਵੱਡਾ ਟਰਾਲਾ ਪਾ ਕੇ 17 ਫੁੱਟ। ਅੱਛਾ ਜੀ। ਪਹਿਲੇ ਸਾਲ 98 ਚ ਠੀਕ ਹੈ। ਉਹ ਚੜਾਈ ਵੀ ਸਿੱਧੀ ਵਾਲਾ ਟਰਾਲਾ ਵੀ ਵੱਡਾ? ਹਾਂ ਵੱਡਾ ਟਰਾਲਾ ਸੀਗਾ। ਅੱਛਾ ਜੀ। ਤੇ ਫੁੱਲ ਭਰਿਆ ਸੀ ਬਸਾਂ ਤਾਰੇ, ਉਤੋਂ ਬ੍ਰੇਕਾਂ ਬਰੂਕਾਂ ਸੜ ਗਈਆਂ ਸਾਰਾ ਕੁਛ। ਅੱਛਾ ਜੀ। ਹਾਂ ਠੀਕ ਹੈ ਠੀਕ ਹੈ। ਤੇ ਹੁਣ ਤਾਂ ਫਿਰ ਟਰੈਕਟਰ ਵਧੀਆ ਚੱਲਦਾ ਹੋਊਗਾ? ਹੁਣ ਤਾਂ ਵਧੀਆ ਚੱਲਦਾ ਹੈ ਨਾ, ਪੂਰਾ ਵਧੀਆ ਕੰਮ ਦਿੰਦਾ। ਤੇ ਹੋਰ ਹਰਿਮੰਦਰ ਸਾਹਿਬ ਜਾਂਦੇ ਹੋ ਤੇ ਹੋਰ ਵੀ ਯਾਤਰਾ ਤੇ ਜਾਂਦੇ ਹੋ ਕਿਤੇ ਇਸ ਟਰੈਕਟਰ ਨੂੰ ਲੈ ਕੇ? ਨਹੀਂ, ਅਸੀਂ ਹਰਿਮੰਦਰ ਸਾਹਿਬ ਤਾਂ 2 ਵਾਰੀ ਸਾਲ ਜਾਣਾ ਜਾਣਾ, ਇੱਕ ਸਾਡੇ ਕੋਲ ਟਰੈਕਟਰ ਫੋਰ ਵੀ ਤਿਆਰ ਕੀਤਾ ਹੋਇਆ ਵਾ। ਅੱਛਾ ਅੱਛਾ। ਅੱਗੇ 3-4 ਸਾਲ ਲਗਾਤਾਰ ਉਹ ਆ। ਅੱਛਾ ਜੀ। ਇੱਕ ਹੀ ਮੁੰਡੇ ਕਹਿੰਦੇ ਫੜਿਆ ਗਿਆ, ਚੱਲ ਆਪਾਂ ਇਹ ਲੈ ਕੇ ਆਉਣਾ ਵਾ। ਅੱਛਾ ਅੱਛਾ ਅੱਛਾ। ਤਾਂ ਅਸੀਂ ਇਹਨੂੰ ਲੈ ਕੇ ਆਏ ਹਾਂ। ਐਤਕੀ ਇਹਨੂੰ ਲੈ ਕੇ ਆਏ? ਹਾਂ ਠੀਕ ਆ। ਬਾ ਟਰੈਕਟਰ ਨੇ ਬਈ ਯੋਗਦਾਨ ਵਾਕੇ ਦਿੱਤਾ, ਸੰਘਰਸ਼ ਚ ਵੀ ਪੂਰਾ ਦਿੱਤਾ, ਯਾਤਰਾ ਤੇ ਵੀ ਰਹਿੰਦਾ ਹਨਾ। ਹਾਂਜੀ ਹਾਂਜੀ। ਹਰ ਥਾਂ ਤੇ ਟਰੈਕਟਰ ਇਹ ਤੁਹਾਡਾ ਜਾਨੀ ਕਿ ਪੁੱਤਾਂ ਵਾਂਗੂ ਜਾਂਦਾ ਵਾ। ਹਾਂਜੀ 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 ਹਾਂਜੀ। ਉਹ ਤਾਂ ਭਰਾਵਾਂ ਵਾਲਾ ਕੰਮ ਹੋਇਆ ਪਿਆ ਇਹਦੇ ਨਾਲ ਪੂਰਾ ਤੁਹਾਡਾ। ਬਿਲਕੁਲ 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 ਬਿਲਕੁਲ। ਤੇ ਆਹ ਦੇਖੋ ਜੀ ਟਰੈਕਟਰ, ਚਲੋ ਵੀ ਪੰਜਾਬ ਦੀਆਂ ਸਾਰੀਆਂ ਗਊਸ਼ਾਲਾਵਾਂ ਦੇ ਵਿੱਚ ਪੱਠੇ ਵੀ ਲੈ ਕੇ ਗਿਆ। ਸਾਰੀਆਂ ਗਊਸ਼ਾਲਾ? ਸਾਰੀਆਂ ਗਊਸ਼ਾਲਾ ਹਾਂ, ਮੁੱਕ ਦੇੜੇ ਦੇੜੇ। ਅੱਛਾ ਅੱਛਾ। ਉਹ ਲਾ ਦਰਗਾਹਪੁਰ ਉੱਥੇ ਤੱਕ। ਅੱਛਾ ਜੀ। ਹਾਂ ਸਾਰੇ ਗਾਉਂ ਅਲੀ ਕੇ ਸਿੱਖਾਂ ਵਾਲੀ ਬੀੜ, ਕੋਟਕਪੂਰਾ ਗਊ ਤੇ ਕੋਟ ਸੁਖੀਆ ਤਪਾ। ਅੱਛਾ ਜੀ। ਸਭ ਦੇ ਪੱਠੇ ਲੱਗੇ ਇੱਥੇ। ਠੀਕ ਆ ਠੀਕ ਆ। ਵੀ ਇਹਨੂੰ ਮੇਰੇ ਹਿਸਾਬ ਨਾਲ ਪੂਰਾ ਪੰਜਾਬ ਘੁਮਾਤਾ, ਕੋਈ ਜਗ੍ਹਾ ਛੱਡੀ ਨੀਗੀ ਹਨਾ। ਪੂਰਾ ਪੂਰਾ ਪੂਰਾ। ਤੇ ਹਿਮਾਚਲ 'ਚ ਵੀ ਵਾੜਤਾ ਤੇ ਦਿੱਲੀ 'ਚ ਵੀ? ਦਿੱਲੀ 'ਚ ਵੀ ਵਾੜਤਾ। ਦਿੱਲੀ, ਹਰਿਆਣਾ, ਹਿਮਾਚਲ। ਹਾਂਜੀ। 4 ਸਟੇਟਾਂ ਦੇ ਵਿੱਚ ਜਾਇਆ ਯਾਰ। ਹਾਂਜੀ। ਬਿਲਕੁਲ ਜੀ ਬਿਲਕੁਲ। ਤੇ ਟਰੈਕਟਰ ਦਾ ਪੂਰਾ ਪੇਂਟ ਪੂੰਟ ਦਾ ਓਰੀਜਨਲ ਹੀ ਹੈ ਨਾ ਬਈ? ਨਾਲ ਦੇ ਸਾਰਾ ਓਰੀਜਨਲ ਹੀ? ਹਾਂਜੀ ਬਿਲਕੁਲ। ਟਾਇਰ ਪੁਆਇੰਟ ਇਹਦੇ 4-5 ਵੀ ਜੁੜੀ ਆ, ਜਾਂ ਇੱਕ ਵਾਰੀ ਕਨੈਕਟ ਟੁੱਟ ਗਈ ਇੱਥੇ। ਅੱਛਾ ਜੀ। ਤੇ 7 ਪੈਟਰੋਲ ਪੈ ਗਿਆ ਸੀ ਉਦੋਂ। ਅੱਛਾ ਅੱਛਾ। ਉਹ ਇੰਜਨ ਪਹਿਲਾਂ ਹੀ ਸਮਝ ਲਓ ਉਦੋਂ ਦਾ ਹੀ। ਠੀਕ ਆ ਠੀਕ ਆ ਠੀਕ ਆ। ਇੱਕ ਓਰੀਜਨਲ ਕਰਾਇਆ ਦਾ। ਬਿਲਕੁਲ ਬਾਈ। ਤੇ ਬਾਈ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ। ਤੇ ਦੋਸਤੋ, ਇਹ ਟਰੈਕਟਰ ਦੀ ਕਹਾਣੀ ਸੀ ਛੋਟੀ ਜਿਹੀ ਇੱਕ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਵੀਡੀਓ ਦੇਖਣ ਲਈ ਬਹੁਤ ਧੰਨਵਾਦ ਜੀ।